सत श्री अकाल जी सारिआं नूं ते वैलकम है तुहाडा सारिआं दा अपने खबरां ब्लॉग दे विच। ते बाकी अज जिहड़े अपने टायर सी जहाजी उह बैग गए, मैं घंटे च बैग गए सीगे, आपां स्टोरी पाई सी है ना। ते बाकी बाई हुणी आए सीगे नवां शहर तों। होर बाई की हाल ने? वधिया बई। ते बाकी टायर आपां लत्ते होए आ गए गड्डी च। ते बाकी हुण तुहानूं दस नहीं सकदे वी किन्ने दे की की हिसाब सीगा। ते जे तुसीं नवें लैणे होए तां हेम टायर पता कर लिओ, ठीक है जी। ते बाकी वीरे टायरां दा किवें सीगा, की लगे? बाकी वीडियो भेज दिओ है ना, जो पाते कि ट्रैक्टर से पाने वीरे? अर्जुन है भाई। ठीक है, अर्जुन के पाने है। तो बाकी थोड़ा बाई वीडियो भेज देने, मैं क्लिप ऐड कर दूंगा। तो बाई हुणी हुण लगे सीगे जान, तो असीं काफ़ी टाइम बैठे गल्लां बातें कीतियां, बाकी वधिया लग्या। वीडियो जरूर भेज दिओ वीरे है ना, भुल ना जायो। ओके वीरे। बाकी हुण चले बाई हुणी ते आपां वी चले आंगे फोड़ लवे गड्डी अपनी धवाउण नूं खड़ाई हुई सी। उत्थे किवें जाणा? तुरके चलो, चलो तुरके जाना पैना। गेट ला दिए, चलीए गड्डी कोले ते गड्डी नूं लैके आपां चलीए फिर उत्तों मंडी। तो जी गड्डी धवाली सी, आपां देखो साफ साफ लगी जांदी अज्ज, शीशे वगैरह जमां चमकदे आ। बाकी हुण चले सीगे मंडी अहमदगढ़ पासा, मूहरे छपारा, छपार दे नाल ही मंडी अहमदगढ़ आ। ते छपार तों आपां लवी नूं चकणा, लवी आपणे नानके गिआ होइआ हैगा छपार, ते अज्ज ढिल्लों वी नाल आ। तुसीं पुछदे हो वी ढिल्लों कित्थे आ, ढिल्लों नाल ही हैगा, कोई साडा कोई एडा चक्कर नहीं हैगा। कदे कदे मतलब फिर हुण ਇਹ ਕੰਮਾਂ 'ਚ ਬਿਜ਼ੀ ਹੁੰਦਾ, ਮੈਂ ਕੰਮਾਂ 'ਚ ਬਿਜ਼ੀ ਹੁੰਦਾ, ਫਿਰ ਨਹੀਂ ਇਕੱਠੇ ਹੋਇਆ ਜਾਂਦਾ। ਅਤੇ ਬਾਕੀ ਹੁਣ ਲਵੀ ਨੂੰ ਚੱਕਦੇ ਹਾਂ, ਫਿਰ ਉਸ ਤੋਂ ਬਾਅਦ ਚੱਲਦੇ ਹਾਂ ਅਹਿਮਦਗੜ੍ਹ ਮੰਡੀ, ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰ ਹੈ ਨਾ ਫੋੜ। ਲਓ ਜੀ ਦੇਖੋ, ਖੋਲ ਤਾਂ ਟਰੈਕਟਰ ਸਾਰੀ ਕਰਤਾ, ਉਹੀ ਕੰਮ ਜਿਹੜੇ ਆਹ ਪਿਆ ਗਿਆ ਹਿੱਸਾ, ਆਹ ਲੈ ਕੇ ਆਉਣਾ ਹੁਣ ਆਪਾਂ ਨਵਾਂ। ਟਾਈਮਿੰਗ ਪਲੇਟ ਖੋਲ ਰਹੇ ਹਾਂ ਜੀ ਹੁਣ ਆਪਾਂ। ਇਹ ਜੋ ਤੇਲ ਵੀ ਨਿਕਲੂਗਾ ਜੀ, ਫਿਰ ਜੇ ਕੱਢ ਲਿਆ। ਠੀਕ ਆ, ਤੇਲ ਕੱਢ ਲਿਆ। ਆ ਵੀ ਨਿਊਜ਼ਲ ਵਗੈਰਾ ਸਾਰਾ ਕੁਝ ਖੋਲਣਾ ਪਿਆ ਹੈ ਨਾ, ਡੀਜ਼ਲ ਪੰਪ ਵੀ ਖੋਲਣਾ ਪਊਗਾ। ਹਾਂ, ਟਾਈਮ ਪਲੇਟ ਬੋਰ ਕਰਾਉਣੀ ਹੈ ਨਾ, ਲੈਟਸ। ਠੀਕ ਆ ਜੀ, ਪਾਵਰ ਵਾਲਾ ਪੰਪ ਸਾਰੀ ਖੁੱਲੂ ਲਗਭਗ, ਤਾਂ ਫਿਰ ਪਾਵਰ ਪੰਪ ਨੂੰ ਟਾਈਮ ਪਲੇਟ ਬੋਰ ਕਰਾਉਣੀ ਆਪਾਂ ਨੇ। ਹਾਂਜੀ ਹਾਂਜੀ, ਉਹਦੇ ਕਰਕੇ ਖੁੱਲਣਾ ਪੈਣਾ ਟਾਈਮ ਪਲੇਟ ਵਿੱਚ ਬੋਰ ਹੋਣਾ। ਠੀਕ ਆ ਜੀ, ਇੱਕ ਵਾਟਰ ਬਾਡੀ 'ਚ ਆਵਾਜ਼ ਆਉਂਦੀ ਸੀ, ਉਹ ਵੀ ਚੈੱਕ ਕਰ ਲਿਓ। ਕਹਿੰਦੇ ਬੈਰਿੰਗ ਸੀ ਸੀ ਦੀ ਆਵਾਜ਼ ਆਉਂਦੀ, ਬੈਰਿੰਗ ਸ਼ਾਇਦ ਖਰਾਬ ਹੋ ਗਿਆ, ਉਹਦਾ ਬੈਰਿੰਗ ਵੀ ਨਹੀਂ ਪੈਂਦਾ ਹੁੰਦਾ ਹੈ ਨਾ। बस ठीक है, फिर वाटर बॉडी चो आवाज आती थी, मैं नोटिस की थी, मैं क्या चलो दिखा देंगे सारा खुल जाना। आ तो खुल ही गया, टायर टूरे दे कितने रखते पे है शो रेडिएटर सारा कुछ समान। अभी तो और खोलना है आर्मी डोर खोलना ना सारा कुछ, इतने भी मिस्त्री रंग होगा जी, इतने कोई टिक्की जी बनवा के ला दिए। आता हूँ आता काम ही नहीं होना अपने। ठीक है ठीक है, नहीं ओकन मैं कहना सीगा। चको जी खुल गया मूहरों, क्या पता है करो चक। मैं तो इदा कहना सीगा, मैं एक टिक्की बना के ला देंगे, नाले उस नड़ भी लग जाए, नाले पता ही लगू मिस्त्री जी खिंची जांदे आ काम, ढेड़ ढेड़ के रखी जांदा सारा कुछ, लगभग तां खोल ही दित्ता। हां देखो स्टेरिंग भी खोलता, टैंकी भी खोलनी आ, टैंकी तां खोलनी, आर्मी डोर खोलना गा, आर्मी डोर खुल के दूजा लगना गा अपना टैन फोर्स का ओरिजिनल। ठीक है, बाकी मिस्त्री का काम करी जाते हैं, हूँ असं चले गड्डी के टायर भी पाने, अच पा दी अच पा दी, गड्डी के टायर भी पावे अच्छा, रील बनावे जो नवी टायर भुल गया, जोड़ी नवी पानी मिशन लें टायर की फिर गल होनी तेरे जी तेरे इंस्टाग्राम से नहीं मेरे मेरे नूर पल लाइनेट लाइनेट। और जी हूँ चले सके टायर पा, लवी गड्डी चला रहा है क्योंकि फिर जो मैं चला फिर गड्डी एवरेज नहीं दिंदी। तो बाकी चलो चलते हैं, आप टायर पाने गड्डी के चारे टायर यार, मतलब एक टायर तो जमी खराब ही हो गया, हाँ खड़का ज्यादा होंगे गा, मतलब क्योंकि टायर खत्म हो गए जमी, टायर नवे पवा दीए तो उन्होंने पेंचर भी होने लग गए, तो करके अज पवा के करा देखते हैं जो उत्थे लाए का प्रोग्राम बनया। वैसे तो यार लाए से पैसे लाने का मन करता नहीं गा, क्योंकि अपना अपना है ट्रैक्टर का है ना, अपन ट्रैक्टर से पैसे लाने जाने की बद खुशी होंगी, गड्डी तो कद लाए नहीं गए है ना, तो करके चलो बाकी देख लेंगे उत्थे जाके की प्लैन बनता गा, जो उन्होंने कोई लाए पाए हुए वधिया तो पवा लेंगे, नहीं फिर कल्ले टायर पा के सार लेंगे। ठीक है जी। हाँ जी मित्रों, तो लाए पाउण तो आ गए सीगे, बाकी डिसाइड कर देंगे हुण 16 इंच लुधियाने आए थे, बाकी टायर ते लाए अज डन करके जावांगे, जे तां
देखो लाए मैं कहना चिने पैने आ पवा दी आप फिर तू आ कह रहे थे उधर मैं नहीं सिल्वर नहीं सोने लगने गड्डी चा बिच ब्लैक वाले वधिया लगने बाकी चार नाल दी सलाह दूंगा ਅਸੀਂ ਹੁਣ ਚੱਲੇ ਸੀਗੇ ਹੀਰ ਟਾਇਰ ਸਮਰਾਲਾ ਅਤੇ ਬਾਕੀ ਵਧੀਆ ਬਾਈਕ ਹੈ ਨਾ ਆਪਣੇ ਨਾਲ ਪਹਿਲਾਂ ਤੋਂ ਜਾਣੀ ਕਿ ਉਹਨਾਂ ਨੂੰ ਪਛਾਣ ਜਾਂਦੇ ਆ ਉੱਥੇ ਹੀ ਚੱਲਦੇ ਹਾਂ ਉੱਥੇ ਹੀ ਦੇਖਾਂਗੇ ਪਹਿਲਾਂ ਤਾਂ ਟਾਇਰ ਤਾਂ ਪਾਉਣੇ ਨੇ ਅਤੇ ਅਲਾਈ ਵੀ ਦੇਖ ਲਾਂਗੇ ਜੇ ਅਲਾਈ ਕੋਈ ਵਧੀਆ ਪਸੰਦ ਆ ਗਏ ਆਪਣੇ ਬਜਟ ਜਾਣਾ ਤਾਂ ਨਹੀਂ ਸਿੱਧਾ ਉੱਧਰ ਹੀ ਸੀ ਬਾਕੀ ਚਾਰ ਨਾਲ ਅੱਗੇ ਨਾ ਦਿਖਾਉਣ ਨੂੰ ਲੈ ਆਏ ਉੱਥੇ ਚਾਰ ਨਹੀਂ ਕਹਿੰਦੇ ਲੁਧਿਆਣੇ ਚੱਲੇ ਸੀਗੇ ਹੇਮ ਟਾਇਰ ਸਮਰਾਲਾ ਅਤੇ ਉੱਥੇ ਜਾਂਦੇ ਹਾਂ ਅਤੇ ਆਪਣੇ ਜਿੰਨੇ ਜੇ ਆਪਣੇ ਬਜਟ 'ਚ ਹੋਏ ਤਾਂ ਆਪਾਂ ਪਵਾ ਲਾਂਗੇ ਜੇ ਬਜਟ 'ਚ ਬਾਹਰ ਹੋਏ ਫਿਰ ਰਹਿਣ ਦਾਂਗੇ ਹੈ ਨਾ ਫਿਰ ਇਕੱਲੇ ਟਾਇਰ ਸੀ ਬਾਕੀ ਜੇ ਤੁਸੀਂ ਥੰਬਨੇਲ ਤੇ ਦੇਖਿਆ ਫਿਰ ਤਾਂ ਪਵਾ ਹੀ ਹੋਣਗੇ ਅਤੇ ਬਾਕੀ ਚਲੋ ਚੱਲਦੇ ਹਾਂ ਉੱਥੇ ਜਾ ਕੇ ਪਹੁੰਚਦੇ ਹਾਂ ਹਨੇਰਾ ਕਾਫੀ ਹੋ ਗਿਆ ਹਨੇਰਾ ਹੋਇਆ ਤਾਂ ਕਾਫੀ ਮਤਲਬ 6 ਕੀ ਵੱਜੇ ਆ ਉਹ ਜੀ ਪਹੁੰਚ ਗਏ ਹੇਮ ਟਾਇਰ ਸਮਰਾਲਾ ਪੂਰੇ ਪੂਰੇ 40 ਮਿੰਟਾਂ 'ਚ ਪਹੁੰਚ ਗਏ ਜਿੱਦਾਂ ਮੈਂ ਆਪਣੇ ਦੱਸਿਆ ਸੀ ਹੈ ਨਾ ਅਤੇ ਬਾਕੀ ਇੱਧਰ ਬਾਈ ਨਾਲ ਬੁਲਾਉਣੇ ਬਾਈ ਥੋੜ੍ਹੇ ਕਾਲ 'ਤੇ ਬਿਜ਼ੀ ਨੇ ਅਲਾਏ ਪਸੰਦ ਕਰ ਰਹੇ ਸੀਗੇ ਕਿਹੜੇ ਪਾਉਣੇ ਆ ਅਤੇ ਅਲਾਏ ਹੁਣ ਦੇਖਦੇ ਆ ਅਲਾਏ ਕਿਹੜੇ ਪੈਂਦੇ ਹੈਗੇ ਠੀਕ ਆ ਲਓ ਜੀ ਇੱਕ ਤਾਂ ਉਹ ਪਵਾ ਕੇ ਦੇਖ ਰਹੇ ਹਾਂ ਆਪਾਂ ਗੱਡੀ 'ਚ ਅਤੇ ਇੱਕ ਆਹ ਪਵਾ ਕੇ ਦੇਖ ਰਹੇ ਹਾਂ ਦੇਖਦੇ ਹਾਂ ਜਿਹੜਾ ਵਧੀਆ ਲੱਗਿਆ ਉਹ ਦੇਖਾਂਗੇ ਬਾਕੀ ਹਜੇ ਕੋਈ ਫਾਈਨਲ ਨਹੀਂ ਹੈਗਾ ਹਜੇ ਦੇਖਦੇ ਹਾਂ ਹੋਰ ਅਲਾਏ ਅਤੇ ਹੁਣ ਬਾਈ ਨੂੰ ਬੁਲਾਉਂਦੇ ਹਾਂ ਹੋਰ ਬਾਈ ਕੀ ਹਾਲ ਚਾਲ ਨੇ ਜੀ ਅਤੇ ਬਾਕੀ ਤੁਹਾਨੂੰ ਪਤਾ ਹੀ ਹਮੇਸ਼ਾ ਵਾਂਗੂ ਹੇਮ ਟਾਇਰ ਸਮਰਾਲਾ ਅਤੇ ਇੱਕ ਤਾਂ ਉਹ ਅਲਾਏ ਡਿਸਾਈਡ ਕੀਤਾ ਅਸੀਂ ਇੱਕ ਹੋਰ ਕੀਤਾ ਉਹ ਨੀਚੇ ਚਲੇ ਗਏ ਅਤੇ ਬਾਕੀ ਅਸੀਂ ਕ੍ਰੋਮ 'ਚ ਨਹੀਂ ਪਵਾ ਰਹੇ ਅਸੀਂ ਬਲੈਕ 'ਚ ਜ਼ਿਆਦਾ ਜਾ ਰਹੇ ਹਾਂ ਕਿਉਂਕਿ ਗੱਡੀ ਵਾਈਟ ਆਪਣੀ ਹੈ ਨਾ ਬਲੈਕ 'ਚ ਅਲਾਏ ਜ਼ਿਆਦਾ ਜਚਣੇਗੇ ਬਾਕੀ ਹੁਣ ਦੇਖਦੇ ਹਾਂਗੇ ਹਜੇ ਤਾਂ ਕੋਈ ਫਾਈਨਲ ਨਹੀਂ ਕੀਤਾ ਵੀ ਨੀਚੇ ਚੱਲੇ ਸੀਗੇ ਗੱਡੀ ਸੈੱਟ ਕਰਕੇ ਲਾਉਣੀ ਆ ਕਹਿੰਦੇ ਉਸਤਾਦ ਜੀ ਲਵੀ ਗਿਆ ਗੱਡੀ ਸੈੱਟ ਕਰਕੇ ਨਾ ਹੁਣ ਕਿੱਥੇ ਲਾਉਣੀ ਆ ਗੱਡੀ ਆਪਣੀ ਗੱਡੀ ਹੋਰੇ ਲੈ ਕੇ ਲਾਊਗਾ ਲਵੀ ਇੱਥੇ ਲਾ ਕੇ ਪਾਉਣੇ ਆ ਫਿਰ ਅਲਾਏ ਫਿਰ ਤੁਹਾਨੂੰ ਦਿਖਾਉਣੇ ਅੱਗੇ ਕੀ ਹਿਸਾਬ ਤਾ ਕਹਿੰਦੇ ਅਲਾਏ ਵੀ ਪਵਾ ਦੇਣੇ ਆ ਅੱਜ ਹੈ ਅਲਾਏ ਵੀ ਪਵਾ ਦੇਣੇ ਅੱਜ ਪਸੰਦ ਆਏ ਤੁਹਾਨੂੰ ਹਾਂ ਚੜ੍ਹਾ ਕੇ ਦੇਖਦੇ ਹਾਂ ਬਾਕੀ ਚੜ੍ਹਾ ਕੇ ਪਤਾ ਲੱਗੂ ਜੀ ਆਹ ਟਾਇਰ ਫਿੱਟ ਕਰਾਇਆਗਾ ਹੁਣ ਦੇਖ ਰਹੇ ਹਾਂ ਬਾਹਰੇ ਚੱਲ ਕੇ ਅਤੇ ਗੱਡੀ ਆਪਣੀ ਚੈੱਕ ਤਾਂ ਕਰਤੀ ਪਵਾ ਕੇ ਦੇਖਦੇ ਹਾਂ ਲਾਈਕ ਕਿਵੇਂ ਦਾ ਲਾਦਾ ਗਾ ਲਓ ਜੀ ਬਾਈ ਵੀ ਫਿੱਟ ਕਰੀ ਜਾਂਦੇ ਲਾਏ ਦੇਖਦੇ ਹਾਂਗੇ ਲਾਏ ਪਵਾ ਕੇ ਬਾਅਦ ਚੋਂ ਕਿਵੇਂ ਦਾ ਲਾ ਦੀਏ ਗੱਡੀ ਲਓ ਜੀ ਲਾਏ ਤਾਂ ਸੋਹਣੇ ਲਾ ਦਿਆ ਪਰ ਪ੍ਰੋਫਾਈਲ ਦੀ ਟਾਇਰ ਦੀ ਵੱਡੀ ਆ ਹਾਂ ਪ੍ਰੋਫਾਈਲ ਛੋਟੀ ਕਰਾ ਕੇ ਫਿਰ ਦੇਖਦੇ ਹਾਂ ਟਾਇਰ ਕਿਵੇਂ ਦਾ ਲਾ ਸੋਹਣੀ ਆ ਬਾਈ ਪ੍ਰੋਫਾਈਲ ਛੋਟੀ ਉਹਦਾ ਉਦਾਂ ਹੀ ਟਰਾਈ ਕੀਤਾ ਲਾ ਕੇ ਦੇਖਿਆ ਉਹਨਾਂ ਨੇ ਅਲਾਏ ਆ ਜਦ ਜਦਾ ਉਹ ਆ ਵੀ ਸੋਹਣਾ ਲੱਗਦਾ ਨਾ ਆ ਪਰ ਹੁਣ ਆ ਟਾਇਰ ਦੇ ਜਾਣ ਤਾਂ ਹੀ ਪਤਾ ਹਾਂ ਲੋ ਪ੍ਰੋਫਾਈਲ ਦਾ ਟਾਇਰ ਜੋ ਚੜੇ ਫਿਰ ਵਧੀਆ ਲੱਗਦਾ ਬਾਕੀ ਚਲੋ ਦੇਖਦੇ ਆਪਾਂ ਬਾਕੀ ਉਹ ਗੱਡੀ ਸੋਹਣੀ ਲੱਗਦੀ ਗੱਡੀ ਐਂ ਲੱਗਦੀ ਜੀ ਗੱਡੀ ਸੋਹਣੀ ਲੱਗਦੀ ਗੱਡੀ ਤਾਂ ਉਹ ਵੀ ਸੋਹਣੀ ਲੱਗਦੀ ਸੀ ਸਹੀ ਗੱਲ ਦੱਸੀਏ ਤਾਂ ਪਾਉਣ ਤਾਂ ਇਕੱਲੇ ਟਾਇਰ ਆਏ ਸੀਗੇ ਪਾਉਣ ਤਾਂ ਇਕੱਲੇ ਟਾਇਰ ਆਏ ਸੀਗੇ ਪਰ ਮਨ ਬਦਲ ਗਿਆ ਹੁਣ ਦੇਖਦੇ ਹਾਂ ਕਿ ਘਰੋਂ ਤਾਂ ਗਾਲਾਂ ਪੈਣੀ ਗਈ ਹੈ ਨਾ ਵੀ ਲਾਈਵ ਵੀ ਪਾ ਲੈ ਨਾਲ ਦੀ ਨਾਲ ਬਾਕੀ ਦੇਖਦੇ ਹਾਂ ਕੋਈ ਕਰਦੇ ਹਾਂ ਜਿਗਾੜ ਕਰੋ ਚੱਕ ਕਰਦੇ ਤੁਸੀਂ ਫਿਲਹਾਲ ਤਾਂ ਇੱਦਾਂ ਹੀ ਦੱਸਿਆ ਹੋਇਆ ਘਰੇ ਵੀ ਇਕੱਲੇ ਟਾਇਰ ਹੀ ਪਵਾਉਣੇ ਹੈਗੇ ਹੈ ਨਾ ਕਹਿੰਦੇ ਟਾਇਰਾਂ ਦਾ ਫ੍ਰੀ ਮਿਲ ਗਿਆ ਲਾਈਵ ਜੀ ਕੱਲ੍ਹ ਆਹ ਲਾਈ ਟਰਾਈ ਕੀਤਾ ਕੋਹ ਕੀਤਾ ਸੋਹਣੀ ਲਾ ਦੀ ਥੱਲੇ ਤੇ ਹੁਣ ਚੈੱਕ ਕਰਦੇ ਸੀਗੇ ਦੂਰੋਂ ਦੇਖਣ ਉਹ ਜ਼ਿਆਦਾ ਸੋਹਣੇ ਲੱਗਦੇ ਆ ਪਰ ਦਿਨੇ ਆ ਜੱਜਣ ਕਿ ਦਿਨੇ ਦਿਨੇ ਦਾ ਹੁਣ ਦਿਨ ਕਰੀਏ ਦਿਨ ਕਰੀਏ ਮੇਰੇ ਮੂਰੇ ਉਹ ਪਵਾ ਲੈਂਦੇ ਮਗਰ ਸਵਾਰਾ ਕਹੀਂ ਕਲਿੱਪ ਕਰੋ ਉਹ ਵੀ ਲੋ ਜੀ ਪਿਛਲਾ ਲਾਈਟ ਡਨ ਕਰਤਾ ਆਪਾਂ ਇਹ ਜ਼ਿਆਦਾ ਬੈਟਰ ਲੱਗਿਆ ਕੁਛ ਹੁਣ ਥੋੜਾ ਜਿਹਾ ਘੱਟ ਲੱਗਦਾ ਕਿਉਂਕਿ ਉਹ ਲਾਈਟਿੰਗ 'ਚ ਖੜਾ ਗਾ ਹਨਾ ਅਤੇ ਆਹ ਮਤਲਬ ਪਿੱਛੇ ਹਨੇਰੇ 'ਚ ਬਾਕੀ ਦਿਖਾ ਦਿੰਦੇ ਹੈਗੇ ਥੋੜ੍ਹਾ ਜਿਹਾ ਹਨੇਰਾ ਪੈਂਦਾ ਜੀ ਥੋੜ੍ਹੇ ਦਾਹਾਂ ਕਰਕੇ ਫਿਰ ਦੇਖ ਅਤੇ ਚਾਰੇ ਪਾ ਕੇ ਫਿਰ ਦਿਖਾਉਂਦੇ ਹਾਂ ਤੁਹਾਨੂੰ ਹਨਾ ਡਿਸਾਈਡ ਤਾਂ ਅਸੀਂ ਕਿਤੇ ਆਹੀ ਫਾਈਨਲ ਕਰਦੇ ਲਓ ਜੀ ਚਾਰੇ ਟਾਇਰ ਪਲੱਸ ਲਾਏ ਪਵਾਤੇ ਅਤੇ ਬਾਕੀ ਦਿਨੇ ਦਿਖਾਵਾਂਗੇ ਤੁਹਾਨੂੰ ਹੈ ਨਾ ਦਿਨੇ 'ਚ ਲੁੱਕ ਜ਼ਿਆਦਾ ਘੈਂਟ ਆਉਣੀ ਆ ਅਤੇ ਚੈੱਕ ਕਰ ਸਕਦੇ ਹੋ ਤੁਸੀਂ ਹੈ ਨਾ ਅਤੇ ਆਹ ਤਾਂ ਜਿਹੜਾ ਗਏ ਤਾਂ ਆਪਣਾ ਹੋ ਜਾਣਾ ਸਹੀ ਤਾਂ ਕਰਾ ਲੈਣਾ ਆਪਾਂ ਥੋੜ੍ਹੇ ਟਾਈਮ 'ਚ ਬਸ ਬਾਕੀ ਤੁਸੀਂ ਇੱਧਰ ਚੈੱਕ ਕਰ ਸਕਦੇ ਹੋਗੇ ਚੱਕੋ ਇੱਧਰ ਹਜੇ ਰਹਿੰਦਾ ਇੱਕ ਪੈਣਾ ਵਾ ਅਤੇ ਡਰਾਮਾ ਆਪਾਂ ਰੈੱਡ ਕਰਾਤੇ ਇਹ 'ਚ ਲਾਈਟਾਂ ਵੀ ਲਵਾ ਦਾਂਗੇ ਮੇਰੇ ਕੋਲ ਘਰ ਪਈਆਂ ਨੇ ਆਪ ਹੀ ਲਾ ਦਾਂਗੇ ਅਸੀਂ ਆਪਾਂ ਘਰ ਜਾ ਕੇ ਲਓ ਜੀ ਬਾਕੀ ਚੈੱਕ ਕਰੋ ਹੁਣ ਤੁਸੀਂ ਇੱਕ ਮਿੰਟ ਤੁਹਾਨੂੰ ਲਾਏ ਚੈੱਕ ਕਰਾਉਣਾ ਘੈਂਟ ਲਾ ਦਿਆ ਪੂਰੇ
ਤੱਕ ਪਾਉਂਦੇ ਹਾਂ ਤੇ ਬਾਕੀ ਇੱਕ ਨੰਬਰ ਲਓ ਜੀ ਮਿੱਤਰੋ ਘਰੇ ਪਹੁੰਚ ਗਏ ਤੇ ਕਰੋ ਚੈੱਕ ਗੱਡੀ ਤੇ ਫਿਲਹਾਲ ਤਾਂ ਹਨੇਰਾ ਗਾ ਬਾਕੀ ਸਵੇਰ ਦੀ ਕਲਿੱਪ ਤੁਸੀਂ ਤਾਂ ਲਾ ਦਈ ਆ ਤੁਸੀਂ ਉੱਤਾਂ ਚੈੱਕ ਕਰ ਲਓ ਸਾਈਡ ਪ੍ਰੋਫਾਈਲ ਵੀ ਘੈਂਟ ਲਾ ਦਈਏ ਲਗਭਗ ਤਾਂ ਹੁਣ ਪਹਿਲਾਂ ਨਾਲੋਂ ਤੇ ਬਾਕੀ ਪੈਸੇ ਲਾਏ ਦਾ ਮੁੱਲ ਪੈ ਜਾਵੇ ਬਸ ਬਾਕੀ ਤੁਸੀਂ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹੈ ਨਾ ਕਾਫੀ ਪੈਸੇ ਲੱਗ ਗਏ ਸਾਡੇ ਅਤੇ ਬਾਕੀ ਚਲੋ ਬਾਕੀ ਕੱਲ ਨੂੰ ਇਹਦਾ ਆਪਾਂ ਲਾਈਟਾਂ ਸਮੋਕ ਕਰਾ ਦਾਂਗੇ ਹੁਣ ਤਾਂ ਕਿਉਂਕਿ ਲਾਈਟਾਂ ਸਮੋਕ ਕਰਾ ਕੇ ਚੱਲ ਜਾਣਗੀਆਂ ਪਹਿਲਾਂ ਤਾਂ ਲਾਹੀਆਂ ਸੀ ਪਹਿਲਾਂ ਪੀਲੀਆਂ ਸੀ ਉਹਨਾਂ ਦਾ ਚਾਨਣ ਘੱਟ ਸੀ ਇਹਨਾਂ ਦਾ ਚਾਨਣ ਵਾਧੂ ਆ ਇੰਨਾ ਕੋਈ ਜ਼ਿਆਦਾ ਫਰਕ ਪੈਣਾ ਨਹੀਂ ਉਹ ਵੀ ਲੱਗਿਆ ਇਹਨਾਂ ਥੱਲੇ ਤਾਂ ਕਰਕੇ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ ਚਾਲੂ ਕਰਾਵਾਂਗੇ ਦਿਨ 'ਚ ਵੱਧ ਜਾ ਜਾਣਗੇ ਦਿਨ 'ਚ ਵੀ ਕੱਲੂ ਦਿਖਾਉਂਦਾ ਕੱਲੂ ਵਾਲੇ ਵਲੋਗ ਦੇ ਵਿੱਚ ਇਹ ਵਲੋਗ 1:30 ਵਜੇ ਆ ਰਿਹਾ ਹੋਊਗਾ ਮੈਨੂੰ ਲੱਗਦਾ ਅਤੇ ਹੁਣ ਮੈਂ ਜਾ ਕੇ ਐਡਿਟ ਕਰਕੇ ਇਹਨੂੰ ਸਕੈਜੂਲ ਕਰ ਦੇਣਾ ਗਾ ਵਲੋਗ ਨੂੰ ਅਤੇ ਕਮੈਂਟ ਕਰਕੇ ਦੱਸਿਓ ਯਾਰ ਇਹਨੂੰ ਜਮ੍ਹਾਂ ਬਲੈਕ ਕਰਾ ਦਈਏ ਕਿਉਂਕਿ ਆਹ ਚੀਜ਼ ਸਾਈਡ ਤੋਂ ਸੋਹਣੀ ਲੱਗਦੀ ਹੈ ਨਾ ਥੋੜ੍ਹੀ ਸਮੋਕ ਕਰਕੇ ਵੀ ਜਾਚੂਗਾ ਅਤੇ ਸਾਈਡ 'ਤੇ ਆਪਾਂ ਹੋਰ ਵੀ ਕੁਛ ਸਟਿੱਕਰ ਵਗੈਰਾ ਮਾੜਾ ਮੋਟਾ ਲਵਾਵਾਂਗੇ ਨਾ ਹਾਂ ਸਰਪ੍ਰਾਈਜ਼ ਆ ਕੁਛ ਹੋਰ ਵੀ ਦਿਖਾਵਾਂਗੇ ਬਾਕੀ ਫੋਰਡ ਆਪਣਾ ਖੜਾ ਹੈਗਾ ਫੋਰਡ ਆਪਾਂ ਸੰਡੇ ਨੂੰ ਲੈਣ ਜਾਵਾਂਗੇ ਤਾਂ ਸਮਾਨ ਅਤੇ ਫਿਰ ਉਹ ਤੁਹਾਨੂੰ ਦੱਸ ਦਾਂਗੇ ਅੱਗੇ ਅੱਗੇ ਹੈ ਨਾ ਬਾਕੀ ਦੇਖੋ ਸੀ ਪਿਛਲੀਆਂ ਲਾਈਟਾਂ ਸਮੋਕ ਕਰਕੇ ਅਤੇ ਆਹ ਦੇਖੋ ਜਿੱਦਾਂ ਸਾਈਡ 'ਤੇ ਇੰਨੇ ਕੁ ਟਾਇਰ ਬਾਹਰ ਆ ਗਏ ਹੁਣ ਪਹਿਲਾਂ ਨਾਲੋਂ ਪਹਿਲਾਂ ਤਾਂ ਅੰਦਰ ਹੀ ਸੀਗੇ ਜਮ੍ਹਾਂ ਬਾਕੀ ਪਹਿਲਾਂ ਸਾਡਾ ਪਲਾਨ ਸੀਗਾ ਵੀ ਮਿਸ਼ਲਨ ਦੇ ਟਾਇਰ ਪਵਾਵਾਂਗੇ ਫਿਰ ਅਸੀਂ ਯੋਕੋਹਾਮਾ ਦੇ ਪਵਾ ਲਏ ਤੇ ਟਾਇਰਾਂ ਦਾ ਸਾਈਜ਼ ਹੈਗਾਗਾ 195/16 ਹਾਂ ਤੁਸੀਂ ਆਪ ਹੀ ਚੈੱਕ ਕਰ ਲਿਓ ਹੈ ਨਾ ਬਾਕੀ ਅਤੇ ਬਾਕੀ ਇਹ ਨਾ ਲੈਨਮੈਂਟ ਰਹਿ ਗਈ ਯਾਰ ਲੈਨਮੈਂਟ ਉਹ ਨਾ ਜ਼ਿਆਦਾ ਮਤਲਬ ਉਹ ਸੀਗਾ ਟਾਈਮ ਵਾਲਾ ਉੱਥੇ ਲੱਗਦਾ ਸੀਗਾ ਬਾਕੀ ਉਹ ਤਾਂ ਗੱਡੀ ਚਲਾਈ 'ਚ ਤਾਂ ਸਹੀ ਆ ਅਤੇ ਮਾੜੀ ਕਰਾਉਣ ਵਾਲੀ ਆ ਉਹ ਚਲੋ ਕੱਲ੍ਹ ਨੂੰ ਕਰਾ ਦਾਂਗੇ ਆਪਾਂ ਟਾਈਮ ਹੋਇਆ ਸੀਗਾ ਉਹ ਕਹਿੰਦੇ ਵੀ ਹੈ ਨਾ ਸਾਨੂੰ ਕਾਹਲੀ ਆ ਥੋੜ੍ਹੀ ਜਿਹੀ ਚਲੋ ਕੋਈ ਨਾ ਆਪਾਂ ਕੱਲ੍ਹ ਨੂੰ ਕਰਾ ਦਿੰਦੇ ਹਾਂ ਇਹਦੀ ਅਲਾਈਨਮੈਂਟ ਵਗੈਰਾ ਅਤੇ ਆਹ ਚੱਕੋ ਜੀ ਦਿਨ ਵੀ ਕਰਤਾ ਆਪਾਂ ਅਤੇ ਕਰੋ ਚੈੱਕ ਹੁਣ ਗੱਡੀ ਦੀ ਪ੍ਰੋਫਾਈਲ ਅਤੇ ਕਮੈਂਟ ਕਰਕੇ ਦੱਸਿਓ ਠੀਕ ਆ ਗੱਡੀ ਉੱਚੀ ਵੀ ਹੋ ਗਈ ਪਹਿਲਾਂ ਨਾਲੋਂ ਕਿਉਂਕਿ ਅਲਾਇਆਂ ਦਾ ਸਾਈਜ਼ ਅਤੇ ਟਾਇਰਾਂ ਦਾ ਵੱਡਾ ਹੋ ਗਿਆ ਅਤੇ ਬਾਕੀ ਪ੍ਰੋਫਾਈਲ ਲੋਅ ਕਰਕੇ ਹੈ ਨਾ ਲਾਏ ਜੱਚਦੇ ਜ਼ਿਆਦੇ ਇੱਦਾਂ ਲੱਗਦਾ ਜਿਵੇਂ 17 ਹੁੰਦੇ ਆ ਪਰ ਹੈਗੇ 16 ਅਤੇ ਘੈਂਟ ਚੀਜ਼ ਪੂਰੀ ਕਮੈਂਟ ਕਰਨਾ ਤੁਹਾਡੇ 'ਤੇ ਛੱਡਤਾ ਮੈਂ ਠੀਕ ਆ ਇੱਧਰੋਂ ਵੀ ਚੈੱਕ ਕਰ ਲਓ ਲੁੱਕ ਅਤੇ ਹੋਰ ਦੱਸਿਓ ਆਪਾਂ ਗੱਡੀ 'ਚ ਕੀ ਮੋਡੀਫਿਕੇਸ਼ਨ ਕਰਾ ਸਕਦੇ ਹਾਂਗੇ ਮੈਨੂੰ ਦੱਸ ਦਿਓ ਅਤੇ ਫਿਰ ਤੁਹਾਨੂੰ ਮੈਂ ਯਾਨੀ ਕਿ ਉਹ ਆਪਾਂ ਸੋਚਾਂਗੇ ਉਸ ਬਾਰੇ ਅਤੇ ਆਪਾਂ ਕਰਾਂਗੇ ਵੀ ਠੀਕ ਆ ਜੀ ਅਤੇ ਇੱਕ ਚੀਜ਼ ਕਮੈਂਟ ਕਰਕੇ ਹੋਰ ਦੱਸਿਓ ਗੱਡੀ ਦੇ ਮੋਡੀਫਿਕੇਸ਼ਨ 'ਤੇ ਵੀ ਵਲੌਗ ਲੈ ਕੇ ਆਈਏ ਜਾਂ ਸਿਰਫ ਟਰੈਕਟਰ 'ਤੇ ਹੀ ਰੱਖੀ ਹੈ ਹੈ ਨਾ ਅਤੇ ਤੁਸੀਂ ਕਮੈਂਟ ਕਰਕੇ ਦੱਸਿਓ ਅਤੇ ਆਪਣਾ ਜਿਹੜਾ ਚੋਪਰ ਮੋਟਰਸਾਈਕਲ ਆ ਨਾ ਉਹਦਾ ਇੰਜਨ ਹੋ ਚੁੱਕਿਆ ਗਾ ਅਤੇ ਉਹ ਸੈੱਟ ਆ ਹੁਣ ਜਮ੍ਹਾਂ ਬਸ ਅੱਜ ਜਾਂ ਕੱਲ੍ਹ 'ਚ ਉਹ ਚੱਕ ਲਿਆਉਣਾਂਗੇ ਉਹਦੇ ਵੀ ਤੁਹਾਨੂੰ ਵਲੌਗ ਦਿਖਾ ਦਾਂਗੇ ਆਪਾਂ ਠੀਕ ਆ ਅਤੇ ਬਾਕੀ ਉਹਦਾ ਅੱਜ ਦਿਖਾ ਦਾਂਗੇ ਜਾਂ ਕੱਲ੍ਹ ਦਿਖਾ ਦਾਂਗੇ ਮਤਲਬ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਉਹ ਦੇਖਣ ਨੂੰ ਮਿਲ ਜੂਗਾ ਆਪਣਾ ਚੋਪਰ ਮੋਟਰਸਾਈਕਲ ਅਤੇ ਉਹ ਪੂਰਾ ਟੱਚ ਹੋ ਚੁੱਕਿਆ ਇੰਜਨ 'ਚ ਉਂਜਨ ਉਹਦਾ ਜਮ੍ਹਾਂ ਨਵਾਂ ਕਰਾਤਾ ਇਸ ਵਲੌਗ ਨੂੰ ਕਰਦੇ ਹੋ ਰੀਐਂਡ ਉਮੀਦ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ ਅਤੇ ਬਾਕੀ ਕਮੈਂਟ ਜ਼ਰੂਰ ਕਰਿਓ ਠੀਕ ਆ ਸ਼ੇਅਰ ਕਰ ਦਿਓ ਯਾਰ ਕਹਿੰਦੇ ਜੀ ਤੁਹਾਡੀ ਡਿਮਾਂਡ ਬਹੁਤ ਸੀ ਵੀ ਲਾਏ ਪਵਾ ਦਿਓ ਗੱਡੀ ਦੇ ਹੈ ਨਾ ਲਾਏ ਪਵਾ ਤੇ ਅਤੇ ਤੁਹਾਡੀ ਡਿਮਾਂਡ ਪੂਰੀ ਕਰ ਰਹੇ ਹਾਂ ਨਾ ਫੋਰਡ ਦੇ ਵੀ ਯਾਨੀ ਕਿ ਪਾਵਰ ਕਰਾ ਰਹੇ ਹਾਂ ਨਾ ਅਤੇ ਤਾਂ ਕਰਕੇ ਯਾਰ ਕਮੈਂਟ ਕਰ ਦਿਓ ਅਤੇ ਸ਼ੇਅਰ ਕਰ ਦਿਓ ਵਲੌਗ ਨੂੰ ਵੱਧ ਤੋਂ ਵੱਧ ਠੀਕ ਆ ਜੀ ਅਤੇ ਬਾਕੀ ਓਕੇ ਇੰਸਟਾ 'ਤੇ ਇੱਕ ਪੇਜ ਬਣਾਇਆ ਚੋਪਰ ਦੇ ਨਾਂ 'ਤੇ ਹਾਂ ਚੋਪਰ ਦੇ ਨਾਂ 'ਤੇ ਉਹਦਾ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗਾ ਉਹ ਨਵਾਂ ਪੇਜ ਬਣਾਇਆ ਹੈਗਾ ਆਪਾਂ ਚੋਪਰ ਦੇ ਨਾਂ 'ਤੇ ਬਣਾਇਆ ਹੈਗਾ ਚੋਪਰ /9898 ਇੱਥੇ ਸਕਰੀਨ 'ਤੇ ਵੀ ਆ ਰਿਹਾ ਉਹ ਤਾਂ ਡਿਸਕ੍ਰਿਪਸ਼ਨ 'ਚ ਮੈਂ ਲਿੰਕ ਦੇ ਦੂੰਗਾ ਅਤੇ ਆਪਣੀ ਮੇਨ ਆਈ ਡੀ ਵੀ ਜਾ ਕੇ ਫੋਲੋ ਕਰਿਓ ਉਹਦਾ ਹੈਗਾ ਨੂਰ ਉੱਪਰ 9898 ਉਹ ਤੁਹਾਨੂੰ ਪਤਾ ਹੀ ਆ ਤੁਸੀਂ ਫੋਲੋ ਕਰ ਲਿਆ ਹੋਊਗਾ ਨਹੀਂ ਕੀਤਾ ਤਾਂ ਕਰ ਲਓ ਯਾਰ ਜਾ ਕੇ ਹੈ ਨਾ ਡਿਸਕ੍ਰਿਪਸ਼ਨ 'ਚ ਉਹਦਾ ਵੀ ਲਿੰਕ ਦੇ ਦੂੰਗਾ ਮੈਂ ਠੀਕ ਆ ਵੀ ਕਰ ਲਿਓ ਹਾਂ ਲਵੀ ਮਾਨ ਨੂੰ ਵੀ ਕਰ ਲਓ ਅਤੇ ਬਾਕੀ ਓਕੇ ਜੀ ਬਾਏ ਬਾਏ।